ਜਿਹੜਾ ਨੂਰਪੁਰ ਬੇਦੀਆਂ ਤੋਂ ਬੁਲਟ ਆਇਆ ਸੀਗਾ ਜੀ, ਉਹਦੀ ਕੇਮਾਂ ਦੀ ਸੈਟਿੰਗ ਹੋ ਚੁੱਕੀ ਹੈ ਜੀ, ਡਨ ਕਰ ਸਕਦੇ ਹੋ ਚੈੱਕ। ਪਿਛਲੀ ਵੀਡੀਓ ਤੁਸੀਂ ਦੇਖ ਹੀ ਲਿਆ ਸੀਗਾ ਕਿ ਮਤਲਬ ਕਾਫੀ ਜ਼ਿਆਦਾ ਆਵਾਜ਼ ਆਉਂਦੀ ਸੀਗੀ ਕੇਮਾਂ ਦੀ, ਤੇ ਆਪਾਂ ਇਹਦੀ ਸਿਰਫ ਸੈਟਿੰਗ ਹੀ ਕੀਤੀ ਹੈ, ਠੀਕ ਹੈ ਜੀ। ਕੋਈ ਗਰਾਰੀ ਨਹੀਂ ਪਾਈ, ਕੋਈ ਕੇਮ ਨਹੀਂ ਪਾਈ, ਕੋਈ ਸਪੈਂਡਲ ਨਹੀਂ ਪਾਇਆ। ਵੀਰ ਉਹਨਾਂ ਨੇ ਤਾਂ ਕਹਿਤਾ ਸੀਗਾ ਜੋ ਪੈਂਦਾ ਪਾ ਦਿਓ, ਪਰ ਆਪਾਂ ਇੱਕ ਨੇ ਸੈਟਿੰਗ ਕਰਤੀ ਹੈ ਜੀ ਇਹਦੀ। ਤੇ ਲਓ ਤੁਹਾਨੂੰ ਸਟਾਰਟ ਕਰਕੇ ਚੈੱਕ ਕਰਵਾਉਂਦੇ ਹਾਂ ਜੀ, ਕਰਿਓ ਚੈੱਕ ਇਹਦੀ ਸਾਊਂਡ, ਕਰਿਓ ਜੀ ਚੈੱਕ ਸਾਊਂਡ, ਉਹ ਜੀ ਕਰੋ ਚੈੱਕ ਸਾਊਂਡ, ਬਿਲਕੁਲ 0/0 ਸੈਟਿੰਗ। ਠੀਕ ਹੈ ਡਨ। ਹੁਣ ਫਾਈਨਲ ਇਹਦਾ ਟਾਪਾ ਲਾ ਕੇ ਤੁਹਾਨੂੰ ਸਾਊਂਡ ਚੈੱਕ ਕਰਵਾਉਂਦੇ ਹੋ ਚੁੱਕਿਆ। ਹੁਣ ਤੁਹਾਨੂੰ ਸਟਾਰਟ ਕਰਕੇ ਕਰਾਉਣੇ ਚੈੱਕ, ਕਰਿਓ ਚੈੱਕ ਸਾਊਂਡ, ਉਹ ਜੀ ਕਰੋ ਚੈੱਕ ਸਾਊਂਡ। ਬਣ ਗਿਆ ਗੁੰਗਾ, ਕੁਛ ਵੀ ਨਹੀਂ ਪਾਇਆ ਜੀ, ਐਕਣੀ ਸੈਟਿੰਗ ਹੋ ਗਈ ਹੈ, ਕਰ ਸਕਦੇ ਹੋ ਬਾਅਦ ਚੈੱਕ। ਤੇ ਬਾਕੀ ਇਹਦਾ ਕੰਮ ਡਨ ਹੋ ਚੁੱਕਿਆ ਜੀ, ਸਿਰਫ ਸ਼ੌਕਰ ਰਹਿ ਗਏ ਮੁਰਲੇ। ਤੇ 1-2 ਦਿਨ ਤੱਕ ਵੀਰ ਉਹਨਾਂ ਨੂੰ ਫਿਰ ਕਰਦੇ ਆਂ ਡਿਲੀਵਰ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਥੈਂਕ ਯੂ ਵੈਰੀ ਮਚ।